ਕਹਿੰਦਾ ਮਣ ਕੇ ਸੂਤ ਨਹੀਂ ਆਉਂਦੇ ਟੁੱਟੇ ਰੀੜ ਦੀ ਹੱਡੀ ਦੇ ਹੌਸਲੇ ਤੋਂ ਕੰਮ ਲਈਦਾ ਵੀਰੇ ਪੈਰ ਨਹੀਂ ਛੱਡੀ ਦੇ ਸਟੀਅਰਿੰਗ ਨੂੰ ਕੀ ਚੱਟਣਾ ਜੇ ਰਹਿ ਗਏ ਟਾਇਰ ਨਾ ਗੱਡੀ ਦੇ ਮੰਨਿਆ ਜ਼ਿੰਦਗੀ ਇੱਕ ਆ ਫਨ ਸ਼ਨ ਜ਼ਰੂਰੀ ਆ ਪਰ ਜੇ ਸੀਰੀਅਸ ਹੋਵੇ ਬਿਮਾਰੀ ਤੇ ਅੱਗੋਂ ਦੰਦ ਨਹੀਂ ਕੱਢੀ ਦੇ ਸਮਝਿਆ ਬਾਕੀ ਦਿਲੋਂ ਦੁਆ ਕੋਈ ਮਾਰੀ ਆਪਣਾ ਸਾਰੇ ਜਾਣੇ ਖਿਆਲ ਰੱਖਿਓ ਆਪਣਾ।